जस पंजाबी देखते हुए सारे दर्शकों मेरे वालों प्यार भरी सत श्री अकाल। अज मैं तुहाडे नाल एक बहुत ही हार्ट ब्रेकिंग स्टोरी, बहुत ही ट्रैजिक खबर लैके हाजिर हुई हाँ। इंडियनैपलिस दे एक फेडेक्स फैसिलिटी दे विच एक गनमैन ने मास शूटिंग दे विच 8 वर्कर्स दी जान लिती। उन्हां चों 4 साडे सिख कम्यूनिटी दे मैंबर्स भी सन। मैं आप इंडियनैपलिस सीगी कल, अज सवेरे वापस न्यूयॉर्क पहुँची हाँ। इंडियनैपलिस दे विच जो साडी कम्यूनिटी तरक्की कर रही है, मैं आप उन्हां दे नाल विचर के ये चीज़ देखी, ते एहो जी खबर मैनू I'm really sorry, it's very tragic. सारी डिटेल्स इस स्टोरी बारे तुहाडे नाल शेयर करांगे। गेस्ट्स इंडियनैपलिस तो साडे नाल जुड़ रहे हैं, बट उस तो पहले जो साडे जिन्हां दी लाइव्स इन्ने ट्रैजिक वे दे नाल साडे तो छिनिया गई हैं, उन्हां दी याददाश्त विच आपां इस प्रोग्राम की शुरुआत करते हैं एक मोमेंट ऑफ साइलेंस दे नाल। जो विक्टम्स सीगे उन्हां दी उन्हां दे नाम मैं तुहाडे नाल शेयर करना चाहती हाँ, तो बेनती करती हाँ कुछ पल उन्हां दी याद विच एक मोमेंट ऑफ साइलेंस लैंदे हैं। इत्थे जसविंदर कौर, अमरजीत कौर सेखों, अमरजीत कौर जोहल ते जसविंदर सिंह, ये किसी दे नाना सी, किसी दे नानी सी, किसी दे अंकल आंटी सी, माँ प्यो सी, कम ते गए सी, ते आज वो साडे नाल नहीं हन। इट्स हार्ट ब्रेकिंग, इट्स रियली हार्ट ब्रेकिंग। ये स्टोरी जदों ये ब्रेक हुई इंडियनैपलिस साडी टीम पहुँची हुई सी, प्रेस कॉन्फ्रेंस इंडियनैपलिस मैट्रोपोलिटन पुलिस डिपार्टमेंट ने कंडक्ट की, ओदी कुछ मैं तुहानू फुटेज दिखाना चाहती हाँ। तुसी देख सकते हो कि पुलिस दे वल्लों की स्टेटमेंट दिती गई इस अज आफ्टरनून, अज दोपहर दे विच जिस तरह इस स्टोरी डिवेलप हो रही सी। For whatever reason, started firing off rounds, most likely from a rifle, and it ended up killing eight people, and then apparently he also killed himself. We're sorry to hear that, but what can you do in the future? Our community is very scared at this point. That what would you say as being a chief? That how can we aware? How can we make them feel safe? Well, that's a tough question. I think FedEx has certain safeguards in place for that particular spot, but unfortunately, as we realize, when people make their mind up that they're going to do something terrible, and they're willing to take their lives, they're going to do it. I'm sure there'll be a review of safety procedures and what can be done in the future to keep that from happening. I don't know if it's armed security at the site or outside of the site. There's a number of things that probably could be considered, but we also have to keep in mind that these things don't happen that often. If we look across the country, unfortunately, we're seeing a rise, but it's not one location. It's spread out. And part of that may be, that we have to keep better track of people and how they're doing mentally. And when we find out that they're not doing well like that, then we've got to say something and try to get them the help they need before things like this happen. पुलिस चीफ ने दो इत्थे पॉइंट्स मैंशन किए जिन्हां ते मैं तुहाडी अटेंशन लैके आना चाहती हूँ। उन्हें कहा कि इहो जी चीज़ां अक्सर नहीं वेखन नूं मिलदी। इन फैक्ट दैट्स रोंग, बिकॉज इंडियनैपलिस दे विच, इंडियाना स्टेट दे विच, एक्सक्यूज मी, इस साल ही इन 2021 लगभग 4 महीनों दे विच 3 मास शूटिंग्स हुई हैं, 17 लोगों की जाना गई है, सिर्फ तो सिर्फ इंडियनैपलिस इंडियाना स्टेट दे विच इस साल। दूजी चीज़ उन्होंने कही कि जदों ये चीज़ पुलिस की नोटिस दे विच आती है, ये जो गनमैन सीगा
19-year-old Brandon Scott Hall. Pichle saal ohdi maa ne police nu dassya si ki eh violent te suicidal gallan kar reha hai te police ne ohde ton ek weapon bhi confiscate kita si. So eh individual, eh gunman, police di nigrani vich siga. In any case, to see this video, de which police da bayan sunya jo unhone is afternoon release kita. Sade pehle guest joining us from Indianapolis. Main ek bari fir welcome karna chahundi hu, but in these unfortunate circumstances, I wish it wasn't like this. But in any case, please join me in welcoming Maninder Singh Walia ji. Maninder ji, thode program de vich swagat, sat sri akaal. Maninder ji, tusi is video which aap sige, we saw you standing next to the police chief. Tusi recently sade program which aayo Indianapolis which jado sade team pahunchi si, and we were talking about jo tuhaada kuch tajarba reha hai as working with the FBI, as being a liaison in your local community, taki eho ji cheezan, if it is established that this was a hate crime against Sikhs, against Punjabis, that is, which is a possibility, because at this FedEx plant, is a FedEx facility de which majority Sikh apne Punjabi kaam karde si, you are the person who will communicate ek paase apni community de naal, dujje paase law enforcement, local officials, politicians de naal. Sab to pehle Maninder ji, my deepest condolences. How is everyone doing? How are you doing? देखो अशोक जी, सब तो पहले जिन्ने भी तुहाडे दर्शक थ्रू आउट द वर्ल्ड वाचिंग जस टीवी, सारिआं नूं वाहिगुरू जी का खालसा वाहिगुरू जी की फतेह. इट्स अ वेरी वेरी रफ डे, टफ डे फॉर द एंटायर कम्युनिटी, क्योंकि कदी सोचा नहीं सीगा कि इन्नी वड्डी ट्रैजडी इंडियानापोलिस विच भी हो सकती है. ते सर्टनली इट हैज हिट होम, एवरीबॉडी इज इन शॉक, कम्युनिटी इज डेवास्टेटेड. And looking at the families who had to wait whole day to find out where their loved ones are, it certainly just can't be explained in words. Jinne bhi victim ne, injured ne, our heart goes out to them. You know, je assi kahiye ki assi assi kisi nu nahi jande jan assi kisi nu milde nahi hage, but this is a, we are a big family, so it is certainly hurting so bad to know this could happen here. Maninder ji, I'm so sorry to cut you off, but you know, a story pura din develop ho rahi hai. Kafi pieces of information, matlab kuch afwaahan bhi internet te sunan nu mil rahi hai. What are the main facts? Hoya ki si? Dekho, jithe tak sanu pata hai ki shooting is same Brendan guy, he has start shooting outside in the parking lot also. So in the past history, he was a past employee of the facility. So us to zyada eh nahi pata hai ki what was the motive behind it. They there were some questions were asked also that whether it's a hate crime or not. Dekho, this is a very early stage to know whether it's a hate crime or not. But FBI is working on it. Law enforcement are there doing their due diligence. So once we find out more as the time progress that what was his, I think Maninder Walia ji, we just lost his feed, providing us all the details ke ki kuch hoya Indianapolis the shooting de vich. I think do we have Maninder ji? Haan ji, we have you back. Tusi dass rahe si ji. So ਇਹਦੇ ਵਿੱਚ ਅਜੇ ਤੱਕ ਕੁਝ ਨਹੀਂ ਪਤਾ ਲੱਗੇਗਾ ਕਿ ਇਟ ਕੈਨ ਬੀ ਰੂਲਡ ਆਊਟ ਕਿ ਇਹਦਾ ਮੋਟਿਵ ਕੀ ਸੀਗਾ ਪਿੱਛੇ. ਸੋ ਸਰਟਨਲੀ ਇਟ ਵਿਲ ਟੇਕ ਟਾਈਮ, ਵੀ ਵਿਲ ਐਸ ਦ ਟਾਈਮ ਪ੍ਰੋਗਰੈਸਸ ਵੀ ਵਿਲ ਨੋ ਮੋਰ. ਤੇ ਬਾਕੀ ਮੇਰੇ ਕੋਲ ਸਾਰੀਆਂ ਇਨਫੋਰਮੇਸ਼ਨਸ ਹੈਗੀਆਂ ਨੇ IMPD ਡਿਪਾਰਟਮੈਂਟ ਐਸ ਵੈਲ ਐਸ ਦ FedEx employee contact information also. ਜੀ. ਐਂਡ ਆਲਸੋ ਦ Marion County Coroner's Office, if anybody wants to know about their loved ones, kadon bodies release hongiyan, oh sari details mere ko lag gayi hai, main tuhanu number baad vich dianga that you can post that on your screen. I will share that, absolutely. Maninder ji, age of FedEx facility sigi, keha ja reha hai ki itthe majority sade Sikh, sade Punjabi kam karde si, eh gal tusi confirm kar sakde ho sade layi? Yes, I can confirm that. I would say knowing, you know, every other person we know in the community,
ਜਿਹੜੇ ਵੀ ਜਿਨ੍ਹਾਂ ਨੂੰ ਅਸੀਂ ਮਿਲਦੇ ਹਾਂ ਜ਼ਿਆਦਾ ਗੱਲਬਾਤ ਨਹੀਂ ਕਰਦੇ ਪਰ ਇੰਨਾ ਪਤਾ ਹੈ ਕਿ ਯੂਜ਼ਲੀ ਦੇ ਵਰਕ ਇਨ ਫੈਡਐਕਸ ਔਰ ਐਮਾਜ਼ਾਨ ਸੋ ਮੈਜੋਰਟੀ ਆਫ ਦ ਫੋਕਸ ਸਿੱਖ ਜੀ I think we're having some Hanji Maninder ji is back ji ji majority you were saying the majority are Sikh few of the Sikhs they work in this facility so again kyunki we are all workers no we are here to work we're providing for the family ji that nobody knew that this can happen ji ji yes, you're right majority of 70 plus ਮਨਿੰਦਰ ਜੀ ਤੁਸੀਂ ਇਸ ਕਮਿਊਨਿਟੀ ਦੇ ਬਹੁਤ ਪੁਰਾਣੇ ਮੈਂਬਰ ਵੀ ਹੈਗੇ ਆਈ ਮੀਨ ਆਈ ਵਿਸ਼ ਹੈਡ ਮੋਰ ਟਾਈਮ ਟੂ ਟਾਕ ਟੂ ਯੂ ਬਟ ਤੁਹਾਡਾ ਫੋਨ ਹੈਜ਼ ਬਿਨ ਰਿੰਗ ਆਫ ਦਾ ਹੁੱਕ ਟੂਡੇ ਤੁਸੀਂ ਕਿੰਨਾ ਦੇ ਨਾਲ ਕੋਆਰਡੀਨੇਟ ਕਰ ਰਹੇ ਹੋ ਲੋਕਲੀ ਵੀ ਨੈਸ਼ਨਲੀ ਵੀ ਸੋ ਵੀ ਅਪਰੀਸ਼ੀਏਟ ਆਲ ਆਫ ਯੂਰ ਵਰਕ ਇਨ ਦਿਸ ਰਿਗਾਰਡ ਵਨ ਲਾਸਟ ਕੁਐਸਚਨ ਜੋ ਇੰਡੀਅਨਐਪਲਿਸ ਦੀ ਕਮਿਊਨਿਟੀ ਹੈਗੀ ਇਸ ਵੇਲੇ ਉਹਨਾਂ ਦੇ ਵਿੱਚ ਆਰ ਦੇ ਫੀਲਿੰਗ ਐਂਗਰੀ ਆਰ ਦੇ ਫੀਲਿੰਗ ਸਕੇਅਰਡ ਯੂ ਨੋ ਕਮਿਊਨਿਟੀ ਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ ਜੋ ਆਪਾਂ ਪਿਛਲੇ ਇੰਨੇ ਦਿਨਾਂ ਤੋਂ ਗੱਲ ਕਰਦੇ ਤਾਂ ਇੰਡੀਅਨਐਪਲਿਸ ਇਜ਼ ਸੱਚ ਅ ਗੁੱਡ ਪਲੇਸ ਫੋਰ ਪੀਪਲ ਟੂ ਕਮ ਐਂਡ ਸੈਟਲ ਸਾਡੇ ਸਿੱਖਾਂ ਨੇ ਪੰਜਾਬੀ ਨੇ ਕਿੰਨੀ ਤਰੱਕੀ ਕੀਤੀ ਹੈ ਖਾਸ ਕਰਕੇ ਇਸ ਇੰਡੀਅਨਐਪਲਿਸ ਦੇ ਸ਼ਹਿਰ ਦੇ ਵਿੱਚ ਆਈ ਮੀਨ ਵਟ ਕੈਨ ਯੂ ਸੇ ਅਬਾਊਟ ਦੈਟ Certainly we have to rise to the occasion, rise to the tragedy, what has happened. There are certainly folks are mad, and they have their opinion. But we'll wait to hear what's going on. At the same time, what we have done is we have called all the gurdwaras, ਜਿੰਨੇ ਵੀ ਗੁਰਦੁਆਰੇ ਹੈਗੇ ਨੇ ਜਿੰਨੇ ਵੀ ਲੀਡਰਸ਼ਿਪ ਉਹਨਾਂ ਦੀ ਸਾਰਿਆਂ ਦੀ ਹੈਗੀ ਆ ਅਸੀਂ ਉਹਨਾਂ ਨੂੰ ਕੱਲ੍ਹ 11 ਵਜੇ ਟਾਈਮ ਦਿੱਤਾ ਹੈਗਾ 74 ਐਕਟਿੰਗ ਗੁਰੂ ਘਰ ਬਾਕੀ ਸਾਰੀਆਂ ਕਮਿਊਨਿਟੀਆਂ ਦੇ ਲੀਡਰ ਜਿੰਨੇ ਵੀ ਹੈਗੇ ਨੇ ਸਾਰੇ ਗੁਰੂ ਘਰਾਂ ਦੇ ਉਹ ਆ ਕੇ ਉੱਥੇ ਬੈਠਣ ਆਪਣੇ ਆਪਣੇ ਵਿਚਾਰ ਦੇਣ ਠੀਕ ਹੈ ਜੀ ਤਾਂ ਕਿ ਜਿਹੜਾ ਫਿਊਚਰ ਪ੍ਰੋਗਰਾਮ ਹੈ ਜਿਹੜੀ ਪ੍ਰੋਟੋਕਾਲ ਹੈਗੀ ਹੈ ਉਹ ਅਸੀਂ ਉਹਨੂੰ ਜੋੜਨ ਕਰੀਏ ਤਾਂ ਕਿ ਸਾਰਿਆਂ ਨੂੰ ਹੁਣ ਪਤਾ ਜਾਏ ਕਿ ਵਟ ਐਜ਼ ਅ ਕਮਿਊਨਿਟੀ ਵੀ ਆਰ ਸਪੋਸਡ ਟੂ ਡੂ ਵਟ ਵੀ ਸ਼ੁੱਡ ਡੂ ਜੀ ਜੀ ਵੀ ਆਰ ਸਟਾਰਟਿੰਗ ਹੈਵਿੰਗ ਅ ਮੀਟਿੰਗ ਟੁਮਾਰੋ 11 ਓਕਲਾਕ ਠੀਕ ਹੈ ਜੀ ਇਨਵਾਈਟਿੰਗ ਆਲ ਦਾ ਫੋਲਕਸ ਦੇਅਰ ਆਲ ਦਾ ਲੀਡਰਸ਼ਿਪ ਦੇਅਰ ਠੀਕ ਹੈ ਜੇ ਹੁਣ ਵੀ ਕੋਈ ਜਿਹਨਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਪਹੁੰਚੀਗੀ ਮੈਂ ਤੁਹਾਡੇ ਮਾਧਿਅਮ ਦੇ ਥਰੂ ਇਹੀ ਗੱਲ ਕਵਾਂਗਾ ਕੱਲ 11 ਵਜੇ ਐਕਟਿੰਗ ਰੋਡ ਗੁਰੂ ਘਰ ਜਿੰਨੇ ਵੀ ਲੀਡਰਸ਼ਿਪ ਹੈਗੀ ਜ਼ਰੂਰ ਪਹੁੰਚੋ ਤਾਂ ਕਿ ਇਹਦੇ ਵਿੱਚ ਬਹਿ ਕੇ ਵਿਚਾਰ ਕੀਤਾ ਜਾਵੇ ਕਿ ਅਸੀਂ ਕਿੱਥੇ ਖੜੇ ਹਾਂ ਸਾਨੂੰ ਕੀ ਕਰਨਾ ਚਾਹੀਦਾ Absolutely. Definitely a unified approach saadi community nu lani chahidi hai itthe how to move forward. Ek bari fir Maninder Singh Wali ji, thank you so much for joining us. Tuhade naal hor vak vak updates lende rahange. Have a good rest of your evening, sir, and we wish you the best of luck in dealing with this tragedy. Saade saareyan di thoughts, prayers tuhade naal hegiyan. Sat Sri Akaal. Viewers nu main kehna chahundi haan, tuhadi calls bhi lavange. Program live tuhade naal pesh kar rahe hain. Hor guests vak vak ਜੋ ਇਸ ਟ੍ਰੈਜਡੀ ਦੇ ਵਿੱਚ ਅਫੈਕਟਡ ਸੀਗੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਕਿਤੇ ਨਾ ਜਾਓ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਹੈ ਬਹੁਤ ਹੀ ਇੱਕ ਟ੍ਰੈਜਿਕ ਸਟੋਰੀ ਅੱਜ ਸਾਨੂੰ ਕਵਰ ਕਰਨੀ ਪੈ ਰਹੀ ਹੈ ਇੱਦਾਂ ਲੱਗਦਾ ਕਿ ਯੂਨਾਈਟਿਡ ਸਟੇਟਸ ਦੇ ਵਿੱਚ ਹਰ ਦੂਜੇ ਦਿਨ ਹੀ ਕੋਈ ਗਨ ਵਾਇਲੈਂਸ ਨੂੰ ਲੈ ਕੇ ਸਟੋਰੀ ਖਬਰਾਂ ਵਿੱਚ ਸੁਣਨ ਨੂੰ ਮਿਲਦੀ ਹੈ ਬਟ ਅੱਜ ਇਹ ਸਟੋਰੀ ਇੱਕ ਵਾਰੀ ਫਿਰ ਸਾਡੀ ਸਿੱਖ ਕਮਿਊਨਿਟੀ ਨੂੰ ਅਫੈਕਟ ਕਰ ਰਹੀ ਹੈ ਯੂ ਨੋ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ 8 ਵਿਕਟਮਸ ਇਸ ਵੇਲੇ ਡਿਸੀਸਡ ਜਿਨ੍ਹਾਂ ਦੀ ਡੈਥ ਹੋਈ ਹੈ ਐਟ ਦ ਹੈਂਡਸ ਆਫ ਦੀ ਸ਼ੂਟਰ ਉਹਨਾਂ 'ਚੋਂ 4 ਸਾਡੀ ਸਿੱਖ ਕਮਿਊਨਿਟੀ ਤੋਂ ਸੀਗੇ ਉਹਨਾਂ ਦੇ ਨਾਂ ਤੁਹਾਡੇ ਨਾਲ ਸ਼ੇਅਰ ਕੀਤੇ ਸਾਨੂੰ ਕੁਛ ਫੀਡਬੈਕ ਆ ਰਿਹਾ ਕਿ ਸਾਰਿਆਂ ਦੇ ਨਾਮ ਸ਼ੇਅਰ ਕਰਨੇ ਚਾਹੀਦੇ ਸੀ ਉਹਨਾਂ ਦੇ ਵੀ ਜੋ ਸਿੱਖ ਨਹੀਂ ਹੈਗੇ ਮੈਂ ਤੁਹਾਡੇ ਨਾਲ ਜ਼ਰੂਰ ਸਾਰੇ 8 ਵਿਕਟਮਸ ਦੇ ਨਾਂ ਇੱਕ ਵਾਰੀ ਫਿਰ ਸ਼ੇਅਰ ਕਰਾਂਗੀ ਬਟ ਆਈ ਵਾਂਟ ਟੂ ਮੇਕ ਅ ਸਟੇਟਮੈਂਟ ਕਿ ਜੋ ਬਾਕੀ 4 ਦੇ ਨਾਮ ਸੀਗੇ ਉਹ 100% ਕਨਫਰਮ ਨਹੀਂ ਸੀ ਸਾਡੀ ਕਮਿਊਨਿਟੀ ਵਿੱਚੋਂ ਸਾਨੂੰ ਜਦੋਂ ਕੰਫਰਮੇਸ਼ਨ ਮਿਲੀ ਉਹ ਨੇਮਸ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਬਟ ਬਾਕੀ ਵੀ ਕਰਾਂਗੇ ਹੁਣ ਸਾਡੇ ਨੈਕਸਟ ਗੈਸਟ ਸਾਨੂੰ ਜੁਆਇਨ ਕਰ ਰਹੇ ਹੈ ਜੋ ਸਾਨੂੰ ਵਿਕਟਮਸ ਦੇ ਬਾਰੇ ਦੱਸ ਸਕਦੇ ਹੈ ਉਹਨਾਂ ਦੇ ਪਰਿਵਾਰ ਵੱਲੋਂ ਜੁੜੇ ਹੋਏ ਹੈ ਇੰਡੀਅਨਐਪਲਿਸ ਤੋਂ ਸਤਵੰਤ ਸਿੰਘ ਨਿੱਜਰ ਜੀ ਸਤਵੰਤ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਸਤਿ ਸ਼੍ਰੀ ਅਕਾਲ ਸਤਵੰਤ ਜੀ ਤੁਹਾਡੀ ਆਵਾਜ਼ ਨਹੀਂ ਸਾਡੇ ਕੋਲ ਪਹੁੰਚ ਰਹੀ ਆਈ ਥਿੰਕ ਸ਼ਾਇਦ ਤੁਹਾਡਾ ਮਾਈਕ ਮਿਊਟ 'ਤੇ ਹੈਗਾ ਸਤਵੰਤ ਜੀ
Satwant ji, the tech issue nu resolve karke unanu leke aande aa connected with the haanji hun awaaz aa rahi hai hun aa rahi hai todi awaaz Satwant ji tusi kis pakhon connected hage in victims de naal jo is hadse de ਵਿੱਚ ਜਿਨ੍ਹਾਂ ਦੀ ਜਾਨਾਂ ਗਈਆਂ ਸਤਵੰਤ ਜੀ ਅਸੀਂ ਮੈਂ ਉਹਦਾ ਕਮਿਊਨਿਟੀ ਤੌਰ ਤੇ ਹੀ ਇਸ ਚੀਜ਼ ਦੇ ਵਿੱਚ ਇਨਵੋਲਵ ਹੋਇਆ ਸੀ ਪਰ ਸਾਡੇ ਪਿੰਡ ਤੋਂ ਚਰਨ ਸਿੰਘ ਨਿੱਜਰ ਜੋ ਉਹ ਡਿਊਟੀ ਤੇ ਸਨ ਉਸ ਟਾਈਮ ਜਦੋਂ ਸ਼ੂਟਿੰਗ ਹੋਈ ਹੈ ਜੀ ਜਦੋਂ ਪਤਾ ਲੱਗਾ ਵੀ ਉਹਨਾਂ ਦਾ ਉੱਥੇ ਆ ਵੀ ਸਾਰਿਆਂ ਦਾ ਪਤਾ ਕਰਨਾ ਸਵੇਰ ਨੂੰ ਜੀ 8 ਕੁ ਵਜੇ ਸਾਰਿਆਂ ਦਾ ਪਤਾ ਕਰਨਾ ਸਾਰੀ ਕਮਿਊਨਿਟੀ ਦੇ ਵਿੱਚ ਅਵੇਅਰ ਕਰਨਾ ਵੀ ਕੌਣ ਆਪਣਾ ਬੰਦਾ ਕੌਣ ਕੌਣ ਆ ਤਾਂ ਸਾਨੂੰ ਪਤਾ ਲੱਗਾ ਵੀ ਉੱਥੇ ਬੰਦੇ ਇੰਨੇ ਇੰਜਰਡ ਹੋਏ ਆ ਇਦਾਂ ਪਰ ਉਹ ਕੋਈ ਕਲੀਅਰ ਇਨਫੋਰਮੇਸ਼ਨ ਸਾਡੇ ਕੋਲ ਨਹੀਂ ਸੀ ਜੀ ਸਤਵੰਤ ਜੀ ਜੋ ਇਹ ਹਾਦਸਾ ਹੋਇਆ ਇਹਦੇ ਬਾਰੇ ਜੋ ਕੁਝ ਵਿਕਟਮ ਸੀਗੇ ਜਾਂ ਜਿਨ੍ਹਾਂ ਦਾ ਬਚਾਅ ਹੋਇਆ ਉਹਨਾਂ ਤੋਂ ਤੁਸੀਂ ਕੀ ਸੁਣਿਆ ਮੈਂ ਉਹਨਾਂ ਨਾਲ ਭਾਜੀ ਉਹਨਾਂ ਨਾਲ ਹੁਣੇ ਥੋੜਾ ਚਿਰ ਬੈਠ ਕੇ ਆਇਆ ਆ ਉਹ ਦੱਸਦੇ ਸੀ ਬਈ ਜਦੋਂ ਅਸੀਂ ਉੱਥੇ ਪਹੁੰਚੇ ਆ ਗੱਡੀ ਪਾਰਕ ਕੀਤੀ ਉਤਰ ਕੇ ਤੁਰਨ ਲੱਗੇ ਸੀ ਜਦੋਂ ਉੱਥੋਂ ਆਵਾਜ਼ ਆਈ ਆ ਠਾ ਠਾ ਦੀ ਤੇ ਮੇਰੇ ਨਾਲ ਦਾ ਬੰਦਾ ਕਹਿੰਦਾ ਥੋੜਾ ਕਾਲਾ ਸੀ ਉਹ ਤੁਰ ਕੇ ਅੰਦਰ ਨੂੰ ਜਾਣ ਲੱਗਾ ਤੇ ਉਹ ਕਹਿੰਦਾ ਵੀ ਅੰਦਰ ਪਟਾਕੇ ਚੱਲਦੇ ਮੈਂ ਕਿਹਾ ਪਟਾਕੇ ਤੇ ਕੀ ਚੱਲਣੇ ਜਦੋਂ ਉਹ ਬੰਦਾ ਇਹਨਾਂ ਦੇ ਕੋਲੋਂ ਕੰਧ ਦੇ ਨਾਲ ਦੀ ਫੁੱਟਪਾਥ ਬਣਿਆ ਉੱਥੋਂ ਦੀ ਗੋਲੀਆਂ ਚਲਾਉਂਦਾ ਅੰਦਰ ਨੂੰ ਚਲੇ ਗਿਆ ਇਹਨਾਂ ਨੇ ਅੱਖੀਂ ਦੇਖਿਆ ਉਹਨਾਂ ਨੂੰ ਤੇ ਉਹ ਹਾਂਜੀ ਉਦੋਂ ਬਾਅਦ ਉਹ ਅੰਦਰ ਗਿਆ ਅੰਦਰ ਜਾ ਕੇ ਉਹਨੇ ਅੰਦਰ ਗੋਲੀਆਂ ਚਲਾਈਆਂ ਉੱਥੇ ਲੋਕ ਚੈੱਕ ਕਰ ਰਹੇ ਸੀ ਕੁਛ ਡਿਊਟੀ ਤੋਂ ਆਫ ਹੋ ਰਿਹਾ ਸੀ ਜੋ ਪਾਰਟ ਟਾਈਮ ਕਰਦੇ ਕਈਆਂ ਨੇ ਉੱਥੇ ਐਂਟਰ ਹੋਣਾ ਸੀਗਾ ਤੇ ਕੁਛ ਉਹ ਇੰਨੇ ਚਿਰ ਨੂੰ ਜੋ ਦੋ ਲੇਟਰ ਉਹ ਉਸ ਟਾਈਮ ਨੂੰ ਕਾਰ ਹੌਲੀ ਹੌਲੀ ਮੂਹਰੇ ਆ ਗਈਆਂ ਜਾਨੂੰ ਉਹ ਬਾਹਰ ਨਿਕਲੀਆਂ ਤੋਂ ਬੰਦੇ ਨੇ ਗੋਲੀਆਂ ਚਲਾ ਤੀਆਂ ਤੇ ਜਿਹੜਾ ਉਹ ਗੋਰਾ ਵੀ ਦੱਸਦੇ ਆ ਉਹ ਗੋਰਾ ਵੀ ਇਹਨਾਂ ਦੇ ਅੱਖਾਂ ਦੇ ਸਾਹਮਣੇ ਹੀ ਉਹ ਗੱਡੀ ਜਿਹੜੀ ਆ ਉਹ ਖੜੀ ਸੀ ਤੇ ਉਹ ਉੱਥੇ ਉਹਨੇ ਗੋਲੀਆਂ ਮਾਰ ਦਿੱਤੀਆਂ ਹੋਰ ਵੀ ਇੱਕ ਲੇਡੀਜ਼ ਦੇ ਜੋ ਕਾਰ ਲੈ ਕੇ ਆਈ ਆ ਉਹਦੇ ਮੋਢੇ 'ਚ ਆਪਣੀ ਪੰਜਾਬੀ ਕੁੜੀ ਸੀ ਉਹਦੇ ਮੋਢੇ ਲੱਗੀ ਉਹ ਉਹਨਾਂ ਨੇ ਅੱਖੀਂ ਦੇਖੀਆਂ ਜੀ ਨਿਜਰ ਜੀ ਇਹ ਜੋ ਫੈਡੈਕਸ ਦੀ ਫੈਸਿਲਿਟੀ ਸੀਗੀ ਉੱਥੇ ਸਾਡੀ ਮਤਲਬ ਸਿੱਖ ਕਮਿਊਨਿਟੀ ਤੋਂ ਜ਼ਿਆਦਾਤਰ ਕੰਮ ਕਰਦੇ ਸੀ ਤੁਹਾਨੂੰ ਲੱਗਦਾ ਹੈ ਕਿ ਇਹ ਬੰਦਾ ਖਾਸ ਕਰਕੇ ਉਹਨਾਂ ਨੂੰ ਟਾਰਗੇਟ ਕਰਨ ਗਿਆ ਸੀ ਜਾਂ ਜੋ ਤੁਸੀਂ ਸੁਣ ਰਹੇ ਹੋ ਉਹ ਸਾਨੂੰ ਇਹ ਦੱਸਦਾ ਹੈ ਕਿ ਇਹ ਮਤਲਬ ਕੋਈ ਡਿਸਗਰੰਟਲਡ ਇੰਪਲੋਈ ਸੀਗਾ ਜੋ ਉੱਥੇ ਕੰਮ ਕਰਦਾ ਸੀ ਜੋ ਅੰਦਰ ਕੰਮ ਕਰਨ ਵਾਲੇ ਬੰਦਿਆਂ ਤੋਂ ਪਤਾ ਲੱਗਾ ਜੀ ਉਹ ਬੰਦਾ ਜਿਹੜਾ ਉਹ ਪਹਿਲਾਂ ਕੰਮ ਤੇ ਲੱਗਾ ਸਾਲ ਕੁ ਪਹਿਲਾਂ ਉਹ ਇਹਨਾਂ ਨੇ ਕੱਢ ਦਿੱਤਾ ਸੀ ਵੀ ਉਹਦੀ ਜਿਹੜੀਆਂ ਹਰਕਤਾਂ ਬਹੁਤੀਆਂ ਗੁੱਡ ਨਹੀਂ ਸਨ ਉਹ ਜਿਹੜੀ ਤੌਰ ਤੇ ਜਿੱਦਾਂ ਅੰਦਰ ਵੜਦਾ ਸੀ ਬਾਹਰ ਨਿਕਲ ਜਾਂਦਾ ਸੀ ਜਾਂ ਹੋਰ ਬੰਦਿਆਂ ਨੂੰ ਡਿਸਟਰਬ ਕਰਦਾ ਸੀ ਇਸ ਕਰਕੇ ਇਹਨੂੰ ਉੱਥੋਂ ਕੱਢ ਦਿੱਤਾ ਗਿਆ ਸੀ ਮੇਰਾ ਜੋ ਅਸੀਂ ਅੱਜ ਦਾ ਜਾਇਜ਼ਾ ਲਿਆ ਜਾਂ ਉੱਥੇ ਗਏ ਹਾਂ ਚਾਰ ਘੰਟੇ ਰਹੇ ਭਾਜੀ ਮਨਿੰਦਰ ਹੋਣੀ ਸਾਰੇ ਉੱਥੇ ਸੀਗੇ ਤੇ ਉਹਦੇ ਨਾਲ ਇਹ ਚੀਜ਼ ਨਹੀਂ ਲੱਗਦੀ ਵੀ ਉਹਨਾਂ ਕਮਿਊਨਿਟੀ ਨੂੰ ਟਾਰਗੇਟ ਕੀਤਾ ਕਿਉਂ ਜੇ ਕਮਿਊਨਿਟੀ ਨੂੰ ਟਾਰਗੇਟ ਕੀਤਾ ਤੁਸੀਂ ਸਾਡੀ ਦੇ ਕਾਫੀ ਬੰਦੇ ਹੋਰ ਵੀ ਜਿਹੜੇ ਜਿਹੜੀ ਹੈਗੀ ਉਹ ਅੰਨੇ ਬਾਗ ਗੋਲੀ ਚਲਾਈ ਆ ਉਹਨੇ ਇਹ ਨਹੀਂ ਦੇਖਿਆ ਬੰਦਾ ਮੂਹਰੇ ਕੌਣ ਹੈ ਕੌਣ ਨਹੀਂ ਜਿੱਥੋਂ ਦੀ ਬੰਦੇ ਬਾਹਰ ਉਹ ਇੱਕ ਗੇਟ ਜੰਗਲੇ ਵਾਲਾ ਸੀ ਉਹਦੇ ਵਿੱਚ ਦੀ ਗੰਨ ਕਰਕੇ ਉਹਨੇ ਗੰਨ ਚਲਾਈ ਤੇ ਕਾਫੀ ਬੰਦਿਆਂ ਦਾ ਬਚਾਅ ਇਸ ਕਰਕੇ ਹੋ ਗਿਆ ਜਿਹੜੇ ਬੰਦੇ ਉੱਥੇ ਅੰਦਰ ਬੈਠੇ ਲੰਚ ਕਰਦੇ ਸੀ ਬ੍ਰੇਕ ਰੂਮ ਵਿੱਚ ਉਹ ਲੰਮੇ ਪੈ ਪੂ ਕੇ ਬਾਥਰੂਮ ਨੂੰ ਜਾਂ ਸਿਕਿਉਰਿਟੀ ਗਾਰਡ ਉਹ ਭੱਜ ਕੇ ਬਚ ਗਏ ਸਤਵੰਤ ਜੀ ਇਹ ਪੂਰਾ ਇੰਸੀਡੈਂਟ ਕਿੰਨੀ ਕੁ ਚੇਰ ਲੱਗੀ ਇਹ ਸਾਰੀ ਚੀਜ਼ਾਂ ਨੂੰ ਅਨਫੋਲਡ ਹੁੰਦੇ ਹੋਏ ਮਤਲਬ ਕਿੰਨਾ ਸਮਾਂ ਬੀਤਿਆ ਜਦੋਂ ਉਹ ਨਿਕਲਿਆ ਆਪਣੀ ਗੱਡੀ ਤੋਂ ਸ਼ੂਟਿੰਗ ਉਹਨੇ ਸ਼ੁਰੂ ਕੀਤੀ ਅਤੇ ਇਹ ਸਾਰਾ ਮਤਲਬ ਯੂ ਨੋ ਉਹਨੇ ਆਪਣੇ ਆਪ ਨੂੰ ਫਿਰ ਮਾਰ ਲਿਆ ਕਿੰਨਾ ਕੁ ਟਾਈਮ ਲੱਗਿਆ ਹੋਣਾ ਸਾਰੇ ਇੰਸੀਡੈਂਟ ਨੂੰ ਉਹਨਾਂ ਦੇ ਦੱਸਣ ਮੁਤਾਬਕ 11:03 ਕਹਿ ਲਓ 3 ਮਿੰਟ ਦੇ ਵਿੱਚ ਹੀ ਉਹਨੇ ਉਹ ਜਿਹੜੀ ਗੋਲੀ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਉਹ ਕੰਧ ਦੇ ਨਾਲ ਬੰਦਾ ਸ਼ੂਟਿੰਗ ਕਰਦਾ ਆਇਆ ਉਹਦੇ ਪਾਰਟਨਰ ਦਾ ਮੁੱਢ ਡ੍ਰੌਪ ਕਰਦੇ ਆ ਇਹ ਦੋ ਲਾਈਨਾਂ ਛੱਡ ਕੇ ਪਿੱਛੇ ਗੱਡੀ ਸੀ ਇਹਨਾਂ ਦੀ
ਜੇ ਗੱਡੀ ਨੂੰ ਲੋਕ ਲਾ ਕੇ ਖੜੇ ਸੀ ਤੇ ਇਹਨਾਂ ਨੇ ਫਿਰ ਮੁੜ ਕੇ ਜਦੋਂ ਸ਼ੂਟਿੰਗ ਹੁੰਦੀ ਦੇਖੀ ਵਿੱਚੇ ਬਹਿ ਗਿਆ ਗੱਡੀਆਂ ਦੀਆਂ ਲਾਈਟਾਂ ਬੰਦ ਗਏ ਜਿਹੜੇ ਤੇ ਬੰਦੇ ਲਾਈਟਾਂ ਬੰਦ ਕਰਕੇ ਬੈਠੇ ਦਾ ਉਹ ਬਚ ਗਿਆ ਤੇ ਜਿਹੜੇ ਬਾਹਰ ਨਿਕਲ ਗਿਆ ਜਾਂ ਬਹੁਤੇ ਬੰਦਿਆਂ ਨੂੰ ਪਤਾ ਨਹੀਂ ਜੇ ਅੰਦਰੋਂ ਬਾਹਰ ਆ ਰਿਹਾ ਸੀ ਉਹਨਾਂ ਬੰਦਿਆਂ ਦੇ ਉਹ ਪਹਿਲਾ ਬੰਦਾ ਅੰਦਰ ਗਿਆ ਫਿਰ ਬਾਹਰ ਆਇਆ ਫਿਰ ਦੁਬਾਰਾ ਵਾਰ ਕੰਧੇ ਨਾਲ ਗਿਆ ਫਿਰ ਦੁਬਾਰਾ ਫਿਰ ਆਇਆ ਉਹ ਅੰਦਰ ਤੇ ਉਹਨਾਂ ਆਪਣੇ ਆਪ ਤੇ ਗੋਲੀ ਮਾਰ ਲਈ ਜਿਹੜੀ ਆਹ ਸਿਚੁਏਸ਼ਨ ਹੀ ਸਾਨੂੰ ਉੱਥੇ ਪਤਾ ਲੱਗੀ ਹੈ ਜੀ ਜ਼ਿਆਦਾ ਤੇ ਜਿਹੜਾ ਪਤਾ ਸਾਰਿਆਂ ਤੋਂ ਪਤਾ ਕਰਦੇ ਪਰ ਬਹੁਤ ਦੁੱਖਦਾਈ ਘਟਨਾ ਸਾਡੀ ਕਮਿਊਨਿਟੀ ਲਈ ਵੀ ਆ ਤੇ ਦੂਜੀਆਂ ਕਮਿਊਨਿਟੀਆਂ ਲਈ ਵੀ ਆ ਪਰ ਅੱਜ ਦਾ ਦੁੱਖ ਜਿਹੜਾ ਉਹ ਸਾਡੇ ਕੋਲ ਉੱਥੇ ਦੇਖਿਆ ਨਹੀਂ ਸੀ ਜਾ ਰਿਹਾ ਜੀ ਸਤਵੰਤ ਜੀ ਸਾਨੂੰ ਇਹ ਵੀ ਸੁਣਨ ਨੂੰ ਮਿਲਿਆ ਕਿ ਇਸ ਫੈਡੈਕਸ ਫੈਸਿਲਿਟੀ ਦੇ ਵਿੱਚ ਉੱਥੇ ਦੇ ਇੰਪਲੋਈਜ਼ ਨੂੰ ਆਪਣਾ ਸੈੱਲਫੋਨ ਉਹਨਾਂ ਦੇ ਕੋਲ ਨਹੀਂ ਰੱਖਣ ਦਿੰਦੇ ਫੈਡੈਕਸ ਵਾਲੇ ਇਸ ਗੱਲ ਵਿੱਚ ਕੋਈ ਸੱਚਾਈ ਇਹ ਸੱਚਾਈ ਹੈ ਜੀ ਮੇਰੀ ਵਾਈਫ ਵੀ ਉੱਥੇ ਕੰਮ ਕਰਦੀ ਰਹੀ ਉਹ ਭਾਜੀ ਵੀ ਉੱਥੇ ਕੰਮ ਕਰਦੇ ਉਹਨਾਂ ਨੂੰ ਅੰਦਰ ਫੋਨ ਨਹੀਂ ਲਿਜਾਣ ਦਿੱਤਾ ਜਾਂਦਾ ਜੀ ਭਾਜੀ ਹੁਣਾਂ ਦਾ ਵੀ ਫੋਨ ਉਸ ਟਾਈਮ ਦੇ ਵਿੱਚ ਜਦੋਂ ਹੋਇਆ ਉਹ ਬੈਗ ਦੇ ਵਿੱਚ ਪਾ ਕੇ ਇਹ ਲੋਕਰ ਦੇ ਵਿੱਚ ਰੱਖ ਦਿੰਦੇ ਸੀ ਜਾਂ ਕਾਰ 'ਚ ਰੱਖ ਜਾਂਦੇ ਸੀ ਲੰਚ ਜਿਹੜਾ ਲੋਕਰ ਉਹਦੇ ਵਿੱਚ ਰੱਖ ਜਾਂਦੇ ਸੀ ਜਾਂ ਕਾਰ ਦੇ ਵਿੱਚ ਰੱਖ ਜਾਂਦੇ ਅੰਦਰ ਤੁਸੀਂ ਫੋਨ ਲਿਜਾ ਨਹੀਂ ਸਕਦੇ ਤੇ ਜਦੋਂ ਇਹ ਹੋ ਰਿਹਾ ਸੀ ਤੇ ਫਿਰ ਮਤਲਬ ਕੋਈ ਡਿਲੇ ਸੀਗੀ ਪੁਲਿਸ ਨੂੰ ਬੁਲਾਉਣ ਦੇ ਵਿੱਚ ਇਸ ਫੋਨ ਸਿਚੁਏਸ਼ਨ ਕਰਕੇ ਤੁਹਾਡੇ ਖਿਆਲ 'ਚ ਫੋਨ ਹੋ ਸਕਦਾ ਦੱਸਦੇ ਆ ਵੀ ਥੋੜ੍ਹਾ ਕੁਛ ਮਿੰਟ ਲੇਟ ਪੁਲਿਸ ਆਈ ਆ ਪਰ ਹੁਣ ਅੰਦਰ ਤੋਂ ਬਹੁਤ ਜਿਹੜੇ ਅੰਦਰ ਲੋਕ ਹੈ ਅੰਦਰੋਂ ਤੋਂ ਬੰਦਿਆਂ ਨੇ ਗੱਲਾਂ ਕਰ ਹੀ ਦਿੱਤੀਆਂ ਹੋਣੀਆਂ ਕਿਉਂ ਅੰਦਰ ਤਾਂ ਕਾਲਜ ਹੁਣ ਸ਼ੂਟਿੰਗ ਤਾਂ ਅੰਦਰ ਆਫਿਸ ਤੱਕ ਗਈ ਆ ਤੇ ਅੰਦਰੋਂ ਤਾਂ ਗੱਲਾਂ ਕਰ ਦਿੱਤੀਆਂ ਪਰ ਬਾਹਰ ਵੀ ਜਿਹੜੇ ਬੰਦਿਆਂ ਨੂੰ ਉਹ ਦੱਸਦੇ ਵੀ ਸਾਨੂੰ ਤਾਂ ਨੰਬਰ ਹੀ ਚੇਤਾ ਭੁੱਲ ਗਿਆ ਵੀ ਕੀ ਹੋ ਕੀ ਰਿਹਾ ਕਿ ਉਹ ਹਰ ਇੱਕ ਬੰਦਾ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਦੇ ਪਏ ਸੀ ਪਰ ਸਾਰੇ ਬੰਦੇ ਉਹ ਦੱਸਦੇ ਆ ਵੀ ਗੋਰੇ ਵੀ ਆ ਵੀ ਐਕਸੀਡੈਂਟ ਜਿੱਦਾਂ ਹੁਣ ਆਪਣੇ ਇੰਡੀਆ 'ਚ ਹੋ ਜਾਂਦਾ ਤਾਂ ਕੋਈ ਗੱਲ ਐਕਸਪਲੇਨ ਨਹੀਂ ਕਰਨੀ ਚਾਹੁੰਦਾ ਹੁੰਦਾ ਪੁਲਿਸ ਨੂੰ ਪਰ ਸਾਰਿਆਂ ਨੇ ਬੋਰੇ ਸਾਹਮਣੇ ਆ ਕੇ ਉਹਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਵੀ ਆਹ ਚੀਜ਼ ਹੋਈ ਆ ਸਤਵੰਤ ਜੀ ਮਤਲਬ ਦਿਲ ਟੁੱਟ ਰਿਹਾ ਹੈ ਇਹ ਤੁਹਾਡੇ ਤੋਂ ਸਵਾਲ ਪੁੱਛ ਕੇ ਬਟ ਜੋ ਜਿਨ੍ਹਾਂ ਦੀ ਡੈਥ ਹੋਈ ਹੈ ਇਸ ਹਾਦਸੇ ਦੇ ਵਿੱਚ ਉਹਨਾਂ ਦੇ ਪਰਿਵਾਰ ਕਿਸ ਤਰ੍ਹਾਂ ਇਸ ਖਬਰ ਨੂੰ ਇਸ ਟ੍ਰੈਜਡੀ ਨੂੰ ਝੇਲ ਰਿਹਾ ਅੱਜ ਦੀ ਡੇਟ ਦੇ ਵਿੱਚ ਉਹਨਾਂ 'ਤੇ ਕੀ ਬੀਤ ਰਹੀ ਹੈ ਜਿਹੜੀ ਜਿਹੜੇ ਬੰਦਿਆਂ ਨੇ ਸੁਣਿਆ ਹੈ ਜੀ ਉਹਨਾਂ ਦਾ ਉਹਨਾਂ ਨੂੰ ਝੱਲਣਾ ਬਹੁਤ ਔਖਾ ਹੋਇਆ ਜਦੋਂ ਮੈਨੂੰ ਸਵੇਰੇ ਇਸ ਚੀਜ਼ ਦਾ ਪਤਾ ਲੱਗਾ ਸਾਨੂੰ ਇਹ ਤਾਂ ਪਤਾ ਨਹੀਂ ਸੀ ਕੌਣ ਆ ਕੌਣ ਨਹੀਂ ਮੈਨੂੰ ਗੱਲਾਂ ਕਾਫੀ ਕਮਿਊਨਿਟੀ ਦਾ ਲਿੰਕਡ ਹੋਣ ਕਰਕੇ ਕਾਫੀ ਗੱਲਾਂ ਮੈਨੂੰ ਆਉਣੀਆਂ ਸ਼ੁਰੂ ਹੋਈਆਂ ਫਿਰ ਭਾਜੀ ਮਨਿੰਦਰ ਹੋਣਾ ਦਾ ਮੇਰਾ ਲਿੰਕ ਹੋਇਆ ਹੋਰ ਭਾਜੀ ਵਰਿੰਦਰ ਭਾਜੀ ਹੋਣਾ ਦਾ ਲਿੰਕ ਹੋਇਆ ਜਿੰਮੀ ਭਾਜੀ ਉਹਨਾਂ ਦਾ ਸਾਰਿਆਂ ਦਾ ਮੇਰੇ ਲਿੰਕ ਮੈਂ ਕਰਕੇ ਫਿਰ ਅਸੀਂ ਉੱਥੇ ਗਏ ਹਾਂ ਪਰ ਦੁੱਖ ਇਹ ਉਹਨਾਂ ਦਾ ਪਰਿਵਾਰ ਨੂੰ ਤਾਂ ਝੱਲਣਾ ਅਸਹਿ ਆ ਅਤੇ ਬਾਕੀ ਜਿਹੜੀ ਪਾਪੂਲੇਸ਼ਨ ਹੈ ਉਹਨਾਂ ਲਈ ਬਹੁਤ ਮੁਸ਼ਕਿਲ ਆ ਹੁਣ ਜਿਹੜੇ ਉੱਥੇ ਗੋਰੇ ਸੀ ਆਪਣੇ ਤਾਂ ਹੈ ਹੀ ਆ ਉਹ ਕਿਹੜੇ ਦੇਖ ਹੁੰਦੇ ਸੀ ਜੀ ਉਹ ਦੁੱਖ ਜਿਹੜਾ ਕੋਈ ਵੀ ਆ ਕਿਸੇ ਵੀ ਪਰਿਵਾਰ ਨੂੰ ਆ ਉਹ ਅਸਹਿ ਸੀਗਾ ਉਹਨੂੰ ਆਪਾਂ ਸਹਿਣ ਸ਼ਕਤੀ ਨਹੀਂ ਕਰ ਸਕਦੇ ਮਨ ਨੂੰ ਬੜਾ ਕਿ ਸਾਡੀ ਕਮਿਊਨਿਟੀ ਇੰਨੀ ਗਰੋ ਹੋ ਰਹੀ ਆ ਪਰ ਕੁਛ ਅਫਵਾਹਾਂ ਵੀ ਆ ਵੀ ਹਰ ਬੰਦਾ ਹੀ ਉਹ ਇਹ ਅਫਵਾਹ ਕਰੀ ਜਾਂਦਾ ਜੀ ਉਹਨਾਂ ਪੰਜਾਬੀਆਂ ਨੂੰ ਟਾਰਗੇਟ ਕੀਤਾ ਪਰ ਸਾਨੂੰ ਇਹ ਚੀਜ਼ ਨਹੀਂ ਲੱਗੀ ਬਾਕੀ ਇਹ ਕੰਮ ਇਨਵੈਸਟੀਗੇਸ਼ਨ ਦਾ ਜੋ ਉਹ ਪੁਲਿਸ ਦਾ ਜਾਂ ਜਿਹੜੇ ਹੋਰ ਡਿਪਾਰਟਮੈਂਟ ਉੱਥੇ ਕਰ ਰਹੇ ਆ ਉਹਨਾਂ ਦਾ ਆ ਜੀ ਸਤਵੰਤ ਜੀ ਜ਼ਰੂਰ ਮੈਂ ਚਾਹਾਂਗੀ ਤੁਹਾਡੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਪਡੇਟਸ ਇਸ ਖਬਰ ਬਾਰੇ ਲੈਣਾ ਚਾਹਾਂਗੀ ਬਟ ਮੈਂ ਕਲੋਜ਼ਿੰਗ ਵਿੱਚ ਤੁਹਾਡੇ ਤੋਂ ਸਿਰਫ ਇਹੀ ਪੁੱਛਣਾ ਚਾਹੁੰਦੀ ਹਾਂ ਤੁਹਾਡੇ ਕੋਲ ਕੋਈ ਜਾਣਕਾਰੀ ਤੁਸੀਂ ਸਾਨੂੰ ਦੱਸ ਸਕਦੇ ਹੋ ਉਨ ਵਿਕਟਮਸ ਬਾਰੇ ਜਿਨ੍ਹਾਂ ਦੀ ਜਾਨਾਂ ਗਈਆਂ ਉਹਨਾਂ ਦੇ ਬਾਰੇ ਤੁਸੀਂ ਕੋਈ ਜਾਣਕਾਰੀ ਰੱਖਦੇ ਹੋ ਜੋ ਤੁਸੀਂ ਸਾਡੇ ਨਾਲ ਅੱਜ ਸ਼ੇਅਰ ਕਰ ਸਕਦੇ ਹੋ ਹਾਂਜੀ ਇਹਦੇ ਵਿੱਚ ਆਪਣੇ ਚਾਰ ਮੈਂ ਵੈਸੇ ਉਹਨਾਂ ਵਿੱਚੋਂ ਤਿੰਨ ਪਰਿਵਾਰਾਂ ਨੂੰ ਤਾਂ ਬਹੁਤ ਚੰਗੀ ਤਰ੍ਹਾਂ ਜਾਣਦਾ ਜੀ ਜੋ ਅਮਰਜੀਤ ਕੌਰ ਸ਼ੇਖੋਂ ਜਸਵਿੰਦਰ ਕੌਰ ਅਮਰਜੀਤ ਸਿੰਘ ਅਮਰਜੀਤ ਕੌਰ ਜੌਲ ਜਸਵਿੰਦਰ ਸਿੰਘ ਅਤੇ ਕੈਲੀ ਸਮਿਥ ਜੋ ਉਹ ਉਹਨਾਂ ਦਾ ਪਰਿਵਾਰ ਵੀ ਅਸੀਂ ਉੱਥੇ ਦੇਖਿਆ ਅਲਜੈਂਡਰੀਆ ਅਲਜੈਂਡਰ ਐਟ ਉਹਨਾਂ ਦਾ ਪਰਿਵਾਰ ਸੀ ਸੈਮਰਾ ਬਲੈਕ ਹੋਡ ਜੌਨ ਵਾਈਟ ਇਹ ਸਾਰੇ ਪਰਿਵਾਰ ਉੱਥੇ ਸੀ ਜੀ ਇੱਕ ਕੁੜੀ 19 ਸਾਲਾਂ ਦੀ ਸੀ ਜੋ ਕੈਲੀ ਸਮਿਥ ਸੀਗੀ ਅਤੇ ਬੜਾ ਅਸਹਿ ਸੀਗਾ ਉਹ ਉਹਨਾਂ ਦਾ ਪਰਿਵਾਰ ਦਾ ਜੋ ਦੁੱਖ ਸੀਗਾ ਪੜ੍ਹਦੀ ਸੀ ਕੁੜੀ ਪਾਰਟ ਟਾਈਮ ਇੱਥੇ ਕੰਮ ਕਰਦੀ ਸੀ ਉਹਨਾਂ ਨਾਲ ਗੱਲਾਂ ਬਾਤਾਂ ਸਾਡੀਆਂ ਹੋਈਆਂ ਅਤੇ ਪਰ ਬੜਾ ਦੁੱਖ ਦੀ ਗੱਲ ਆ ਜੀ ਇਹ ਕਿਸੇ ਲਈ ਵੀ ਜਿਹਦੇ ਵੀ ਪਰਿਵਾਰ ਦਾ ਜੀ ਚਲੇ ਗਿਆ ਉਹ ਕਹਿ ਲਓ ਵੀ ਬਹੁਤ ਔਖੀ ਘੜੀ ਦਾ ਟਾਈਮ ਸੀਗਾ ਅਤੇ ਮੇਰਾ ਖਿਆਲ ਆ ਵੀ ਮੰਡੀ ਤੱਕ ਇਹਨਾਂ ਦੀ ਜੋ ਅੱਗੇ
ਜ਼ਰੂਰ ਦੱਸ ਦਿੱਤੀ ਜਾਊਗੀ ਜੀ ਜੀ ਥੈਂਕ ਯੂ ਸੋ ਮੱਚ ਸਤਵੰਤ ਸਿੰਘ ਨਿੱਜਰ ਜੀ ਤੁਹਾਡੇ ਆਪਦੇ ਕਜ਼ਨ ਉੱਥੇ ਮੌਜੂਦ ਸਨ ਡਿਊਟੀ 'ਤੇ ਸੀਗੇ ਜਦੋਂ ਇਹ ਇਹ ਸਿਚੁਏਸ਼ਨ ਇਹ ਟ੍ਰੈਜਡੀ ਹੋਈ ਕੱਲ੍ਹ ਰਾਤੀ ਇਹ ਇੰਸੀਡੈਂਟ ਫੈਡੈਕਸ ਫੈਸਿਲਿਟੀ 'ਤੇ ਹੋਇਆ ਥੈਂਕ ਯੂ ਸੋ ਮੱਚ ਤੁਸੀਂ ਸਾਡੇ ਨਾਲ ਜੁੜੇ ਸਾਡੇ ਲਈ ਟਾਈਮ ਕੱਢਿਆ ਸੋਰੀ ਤੁਹਾਡੀ ਪਿਕਚਰ ਨਹੀਂ ਦਿਖਾ ਸਕੇ ਬਟ ਅਗਲੀ ਵਾਰੀ ਜ਼ਰੂਰ ਤੁਹਾਡੇ ਨਾਲ ਫਿਰ ਜੁੜ ਕੇ ਹੋਰ ਅਪਡੇਟਸ ਲਵਾਂਗੇ ਬਟ ਚੜ੍ਹਦੀ ਕਲਾ ਵਿੱਚ ਰਹੋ ਅਤੇ ਸਾਡੀ ਸਾਰਿਆਂ ਦੀ ਪ੍ਰੇਅਰਸ ਕੰਡੋਲੈਂਸਿਸ ਤੁਹਾਡੇ ਨਾਲ ਅਤੇ ਇਸ ਕਮਿਊਨਿਟੀ ਦੇ ਨਾਲ ਹੈਗੀਆਂ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਹੋਰ ਗੈਸਟ ਸਾਡੇ ਨਾਲ ਜੁੜਨਗੇ ਤੁਸੀਂ ਵੀ ਜੁੜ ਕੇ ਆਪਣੇ ਕਮੈਂਟਸ ਰੱਖ ਸਕਦੇ ਹੋ ਪ੍ਰੋਗਰਾਮ ਲਾਈਵ ਤੁਹਾਡੇ ਨਾਲ ਪੇਸ਼ ਕਰਦੇ ਰਹਾਂਗੇ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ ਹੈ ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਅੱਜ ਦਾ ਪ੍ਰੋਗਰਾਮ ਇਟਸ ਅ ਟ੍ਰੈਜਿਕ ਵਨ ਐਂਡ ਇੱਕ ਪਰਸਨਲ ਲੈਵਲ 'ਤੇ ਮੈਨੂੰ ਇੰਨਾ ਦੁੱਖ ਹੋ ਰਿਹਾ ਕਿ ਮੈਂ ਆਪ ਇੰਡੀਅਨਐਪਲਿਸ ਕੱਲ੍ਹ ਸੀਗੀ ਉੱਥੇ ਦੀ ਕਮਿਊਨਿਟੀ ਦੇ ਨਾਲ ਮਿਲ ਕੇ ਮੌਕਾ ਮਿਲਿਆ ਪ੍ਰੋਗਰਾਮਸ ਕਰਨ ਦਾ ਉਹਨਾਂ ਦੇ ਨਾਲ ਯੂ ਨੋ ਕਈਆਂ ਦੇ ਆਪਾਂ ਜਾ ਕੇ ਉਹਨਾਂ ਦੇ ਨਾਲ ਟਾਈਮ ਸਪੈਂਡ ਕੀਤਾ ਗੈਟਿੰਗ ਟੂ ਨੋ ਦੈਮ ਐਂਡ ਇਹ ਜੋ ਇੰਡੀਅਨਐਪਲਿਸ ਦੀ ਸਾਡੀ ਪੰਜਾਬੀ ਕਮਿਊਨਿਟੀ ਹੈਗੀ ਸਿੱਖ ਕਮਿਊਨਿਟੀ ਹੈਗੀ ਉੱਥੇ ਵੈਲ ਇਸਟੈਬਲਿਸ਼ਡ ਹੈ ਇਹੋ ਜਿਹੀ ਕੋਈ ਗੱਲ ਨਹੀਂ ਆ ਕਿ ਉੱਥੇ ਦੀ ਕਮਿਊਨਿਟੀ ਨੂੰ ਲੋਕਲੀ ਰੈਕਗਨਾਈਜ਼ ਨਹੀਂ ਕੀਤਾ ਜਾਂਦਾ ਇੱਕ ਪੋਜ਼ਿਟਿਵ ਤੁਸੀਂ ਕਹਿ ਲਓ ਇਮੇਜ ਨਹੀਂ ਹੈਗੀ ਆਪਣੀ ਕਮਿਊਨਿਟੀ ਦੀ ਉਹ ਬਿਜ਼ਨਸਮੈਨ ਵੀ ਹੈ ਉਹ ਸਾਡੇ ਗੁਰਦੁਆਰਿਆਂ ਨੂੰ ਵੀ ਪ੍ਰਮੋਟ ਕਰਦੇ ਹੈ ਸਾਡੀ ਸੇਵਾ ਦੀ ਭਾਵਨਾ ਨੂੰ ਪ੍ਰਮੋਟ ਕਰਦੇ ਹੈ ਅਤੇ ਹਾਰਡ ਵਰਕਿੰਗ ਹੈਗੇ ਫੈਮਿਲੀ ਯੂ ਨੋ ਦੇ ਤੌਰ 'ਤੇ ਦੇਖੇ ਜਾਂਦੇ ਹੈ ਯੈਟ ਸਮਥਿੰਗ ਲਾਈਕ ਦਿਸ ਹੈਪਨਸ ਸਾਡੇ ਨੈਕਸਟ ਗੈਸਟ ਇੰਦਰਪ੍ਰੀਤ ਕੌਰ ਸਿੱਖ ਕੋਲੀਸ਼ਨ ਤੋਂ ਜੋ ਕਿ ਸਦਰਨ ਕੈਲੀਫੋਰਨੀਆ ਕਮਿਊਨਿਟੀ ਡਿਵੈਲਪਮੈਂਟ ਮੈਨੇਜਰ ਹਨ ਇੰਦਰਪ੍ਰੀਤ ਕੌਰ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਸਤਿ ਸ੍ਰੀ ਅਕਾਲ ਇਟਸ ਸੈਡ ਕਿ ਸਾਨੂੰ ਇਸ ਚੀਜ਼ ਕਰਕੇ ਤੁਹਾਨੂੰ ਬੁਲਾਉਣਾ ਪੈ ਰਿਹਾ ਬਟ ਸਿੱਖ ਕੋਲੀਸ਼ਨ ਹਮੇਸ਼ਾ ਅੱਗੇ ਖੜ ਕੇ ਕਮਿਊਨਿਟੀ ਦੀ ਹੈਲਪ ਕਰਦੀ ਹੈ ਸਪੋਰਟ ਕਰਦੀ ਹੈ ਖਾਸ ਕਰਕੇ ਲੀਗਲ ਮਸਲਿਆਂ ਦੇ ਵਿੱਚ ਖਾਸ ਕਰਕੇ ਜਦੋਂ ਇੱਥੇ ਦਾ ਪੋਲੀਟੀਕਲ ਸਿਸਟਮ ਦੀ ਗੱਲ ਆਉਂਦੀ ਹੈ ਸਭ ਤੋਂ ਪਹਿਲੇ ਇੰਦਰਪ੍ਰੀਤ ਜੀ ਜੋ ਵੱਡੀ ਵੱਡੀ ਡਿਟੇਲਸ ਇਸ ਵੇਲੇ ਅਨਾਊਂਸ ਹੋਈਆਂ ਹਨ ਵੀਵ ਕਵਰਡ ਦੋਜ ਬਟ ਯੂ ਨੋ ਜਿੱਥੇ ਸਿੱਖ ਕੋਲੀਸ਼ਨ ਖਾਸ ਕਰਕੇ ਰੋਲ ਆਉਂਦਾ ਇਸ ਸੰਸਥਾ ਦਾ ਕੀ ਤੁਸੀਂ ਸਾਨੂੰ ਦੱਸ ਸਕਦੇ ਹੋ ਗਰਾਊਂਡ 'ਤੇ ਹੋ ਰਿਹਾ ਔਰਗਨਾਈਜੇਸ਼ਨ ਵੱਲੋਂ ਖਾਸ ਕਰਕੇ ਜਿੱਥੇ ਵਿਕਟਿਮਸ ਦੀ ਗੱਲ ਆਉਂਦੀ ਹੈ ਉਹਨਾਂ ਦੀ ਸਪੋਰਟ ਦੀ ਗੱਲ ਆਉਂਦੀ ਹੈ ਜੀ ਇਹ ਅਸੀਂ ਹੁਣ ਸਿੱਖ ਕੋਲੀਸ਼ਨ ਜਿਹੜੀ ਹੈਗੀ ਆ ਇਹ ਸੰਸਥਾ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਕਮਿਊਨਿਟੀ ਮੈਂਬਰਸ ਹੈਗੇ ਆ ਇੰਡੀਆਨਾ ਦੇ ਵਿੱਚ ਇੰਡੀਆਨਾਪੋਲਿਸ ਦੇ ਵਿੱਚ ਅਤੇ ਜਿਨ੍ਹਾਂ ਦੇ ਵਿਕਟਿਮਸ ਦੇ ਫੈਮਿਲੀਜ਼ ਹਨ ਉਹਨਾਂ ਨੂੰ ਪੂਰੀ ਸਪੋਰਟ ਦਿੱਤੀ ਜਾਵੇ ਅਸੀਂ ਇਹ ਵੀ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀ ਨਿਊਜ਼ ਦੇ ਵਿੱਚ ਆਉਂਦਾ ਆ ਜੋ ਵੀ ਯੂ ਨੋ ਸਪੈਸ਼ਲ ਜਿਵੇਂ ਜਸ ਪੰਜਾਬੀ ਹੋ ਜਾਵੇ ਦੂਸਰੀਆਂ ਇੰਡੀਅਨ ਪ੍ਰੈਸ ਦੇ ਵਿੱਚ ਹੋ ਜਾਵੇ ਕਿ ਸਹੀ ਕਰੈਕਟ ਇਨਫੋਰਮੇਸ਼ਨ ਦਿੱਤੀ ਜਾਵੇ So right now asi jehdi support aur community nu puri de rahe ha jo ohna di koi you know tamanna hove koi bhi ohna da koi question hove asi ohna de naal puri tarah de naal jude hoye ha gall karde ha we are directly in touch with a lot of the community members and their families so jo vi hunda hai asi ohi naal naal you know ohna di support kari jande ha ji Inderpreet ji is vele tusi sanu ki dass sakde ho ki jithe tak ਇਹ ਸਪੈਕੂਲੇਟ ਹੋ ਰਿਹਾ ਲੋਕਾਂ ਕਿਸੇ ਨੇ ਕਨਫਰਮ ਨਹੀਂ ਕੀਤਾ ਕਿ ਮੋਟਿਵ ਕੀ ਸੀਗਾ ਇਸ ਚੀਜ਼ ਨੂੰ ਲੈ ਕੇ ਵਟ ਕੈਨ ਯੂ ਸ਼ੇਅਰ ਕਿ ਇਹ ਹੇਟ ਕ੍ਰਾਈਮ ਸੀਗਾ ਕਿ ਪੰਜਾਬੀਆਂ ਨੂੰ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਕਿਉਂਕਿ ਉਹਨਾਂ ਦੀ ਇੰਨੀ ਵੱਡੀ ਪ੍ਰੈਜੈਂਸ ਸੀਗੀ ਇਸ ਫੈਡੈਕਸ ਦੀ ਫੈਸਿਲਿਟੀ ਦੇ ਵਿੱਚ ਜਾਂ ਕੋਈ ਹੋਰ ਕਾਰਨ ਲੱਗਦਾ ਹੈ ਜੀ ਬਹੁਤ ਵਧੀਆ ਸਵਾਲ ਹੈ ਤੁਸੀਂ ਪੁੱਛਿਆ ਅਸ਼ਮਿਤਾ ਜੀ ਹਜੇ ਵੀ ਜਿਹੜੀ ਲਾ ਇਨਫੋਰਸਮੈਂਟ ਵੱਲੋਂ ਇਨਵੈਸਟੀਗੇਸ਼ਨ ਹੈਗੀ ਆ ਉਹ ਹਜੇ ਵੀ ਚੱਲ ਰਹੀ ਆ ਸੋ ਪੁਲਿਸ ਪੂਰੀ ਤਰ੍ਹਾਂ ਕੋਸ਼ਿਸ਼ ਕਰ ਰਹੀ ਆ ਕਿ ਉਹ ਇਹ ਕੰਕਲੂਜਨ ਤੇ ਆਵੇ ਕਿ ਇਹ ਸ਼ੂਟਰ ਨੇ ਜਿਹੜਾ ਸੀ ਬ੍ਰੈਂਡਨ ਸਕਾਟ ਪੋਲ ਇਹਨੇ ਕਿਉਂ ਇਹ ਹਮਲਾ ਕੀਤਾ ਇਸ ਫੈਸਿਲਿਟੀ ਦੇ ਵਿੱਚ ਪਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਹੇਟ ਕ੍ਰਾਈਮ ਸੀ ਕਿਉਂਕਿ ਉਹਨਾਂ ਦੀ ਹਜੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ So we have no idea what was going on just yet. So we are still awaiting for a confirmation from law enforcement to see what had happened. But jo bhi karan hove, jo bhi motive hove, you know,
फिर भी ये बहुत ही दुख वाली गल है. इट्स अ वेरी ट्रॉमेटिक थिंग दैट आवर कम्युनिटी इज गोइंग थ्रू राइट नाउ. सो आई डू वांट टू यू नो एम्फसाइज के you know Sikh coalition we sare ande victims de families de naal ohna di ardaas kar rahe hain ki ohna nu eh puri strength devan ke assi aggo nikal sakiye is hadse ton. ji ji in the preji of course Sikh coalition kafi vadde level te local politicians de naal bhi kam karde taaki you know khaas karke jithe sikhan di haq di gall hai ohna di community de vich presence di gall hai उस चीज़ नू प्रायोरिटी दिती जाए. तुहानू की लगता है कि जो इंडियानापलिस या इन शहरां दी सिख कम्यूनिटी हैगी उन्हां नू एक लोकल लैवल ते आने वाले समय दे विच किस तरह अपने लोकल पॉलिटिशियंस दे नाल कनैक्ट होना चाहिए है या की कुछ वो कर सकते हैं. आई मीन यू आर कम्यूनिटी डिवेलपमेंट मैनेजर की कुछ वो कर सकते हैं टू कीप समथिंग लाइक दिस फ्रॉम हैपनिंग अगैन. जी अश्मिता जी ये तो यू नो बहुत ही औखा सवाल पूछा है. इट्स वेरी हार्ड टू डिटरमिन के की कुछ कर सकते हैं कम्युनिटी मेंबर्स क्योंकि हुण भी इंडियानापलिस दे विच इंडियाना दे विच साडी काफी कम्युनिटी उत्थे हैगी आ. 50 सालों तो यू नो पहले जेडे सिख सिगे हो इंडियानापलिस दे विच आए सी ते हुण यू नो 10 गुरुद्वारे हैगे आ उत्थे. सो देयर इज क्वाइट अ बिट ऑफ पॉपुलेशन इन इंडियानापलिस ਤੇ ਉਹ ਕਾਫੀ ਐਕਟਿਵ ਵੀ ਹੈਗੇ ਨੇ ਉਹਨਾਂ ਨੂੰ ਉਹਨਾਂ ਦੀ ਯੂ ਨੋ ਲਾਅ ਇਨਫੋਰਸਮੈਂਟ ਦੇ ਨਾਲ ਕਾਫੀ ਵਧੀਆ ਰਿਲੇਸ਼ਨਸ਼ਿਪ ਆ ਉਹਨਾਂ ਦੇ ਪੋਲੀਟੀਸ਼ੀਅਨਸ ਦੇ ਨਾਲ ਮੇਅਰਸ ਦੇ ਨਾਲ ਟਾਊਨ ਮੇਅਰਸ਼ਿਪਸ ਦੇ ਨਾਲ ਕਾਫੀ ਵਧੀਆ ਉਹਨਾਂ ਦੀ ਰਿਲੇਸ਼ਨਸ਼ਿਪ ਰਹੀ ਹੈ. ਸੋ ਯੂ ਨੋ ਇਹ ਜਦੋਂ ਇੰਸੀਡੈਂਟਸ ਇਹਨਾਂ ਦੇ ਜਿਹੜੇ ਹਾਦਸੇ ਹੁੰਦੇ ਆ ਤੁਸੀਂ ਕਦੇ ਵੀ ਇਹ ਨਹੀਂ ਕਹਿ ਸਕਦੇ ਕਿ ਅਸੀਂ ਹੋਰ ਕੀ ਡਿਫਰੈਂਟ ਕੀਤਾ ਜਾਏ. Right, so it's always a different case by case scenario. Ji Inderpreet ji, what sanu aan wale dinan de vich ki expect karna chahida hai you know jo bhi is story nu follow kar rahe hai unhane tusi ki keh sakde ho on what's next out of Indianapolis. Ji so ase keh sakde hai community members nu ke kai haje updates aun wale ya. So ਤੁਸੀਂ you know ਕਾਫੀ ਧਿਆਨ ਰੱਖੋ ਨਿਊਜ਼ ਤੇ ਲਾਅ ਇਨਫੋਰਸਮੈਂਟ ਜਦੋਂ ਵੀ ਕੋਈ ਵੀ ਅਪਡੇਟ ਹੁੰਦੀ ਹੈ ਯੂ ਨੋ ਨਿਊਜ਼ ਵਾਲਿਆਂ ਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ ਹੈ ਤੇ ਤੁਸੀਂ ਸਾਡੀ ਵੈਬਸਾਈਟ ਤੇ ਵੀ ਜਾਂ ਤੁਸੀਂ ਸਾਡੇ ਸੋਸ਼ਲ ਮੀਡੀਆ ਨੂੰ ਵੀ ਫਾਲੋ ਕਰੋ ਤੇ ਉੱਥੇ ਤੁਸੀਂ ਪੂਰੀ ਅਪਡੇਟਸ ਅਸੀਂ ਪੂਰੇ ਤਰੀਕੇ ਦੇ ਨਾਲ ਸ਼ੇਅਰ ਕਰਾਂਗੇ ਕਮਿਊਨਿਟੀ ਮੈਂਬਰਸ ਦੇ ਨਾਲ. ਪਰ ਹੁਣ ਲਈ ਤਾਂ ਇਹੀ ਆ ਕਿ ਤੁਸੀਂ ਜ਼ਰੂਰ ਸਾਰਿਆਂ ਦੇ ਲਈ ਅਰਦਾਸ ਕਰੋ. ਇਹ ਬਹੁਤ ਔਖਾ ਸਮਾਂ ਆ ਸਾਡੀ ਕਮਿਊਨਿਟੀ ਲਈ ਤੇ ਇਹ ਬਹੁਤ ਦੁੱਖ ਵਾਲੀ ਗੱਲ ਹੋਈ ਆ. ਅਸ਼ਮਿਤਾ ਜੀ ਤੁਸੀਂ ਕਿਹਾ ਇਟਸ ਨਾਟ ਈਜ਼ੀ ਯੂ ਨੋ ਇਟਸ ਅ ਵੈਰੀ ਟ੍ਰੌਮੈਟਿਕ ਇਵੈਂਟ ਦੈਟ ਦੈਟ ਵੀ ਆਰ ਆਲ ਗੋਇੰਗ ਥਰੂ. ਜੀ ਬਿਲਕੁਲ ਬਿਲਕੁਲ. ਇੱਕ ਵਾਰੀ ਫਿਰ ਥੈਂਕ ਯੂ ਸੋ ਮੱਚ ਫੋਰ ਜੁਆਇਨਿੰਗ ਅਸ ਇੰਦਰਪ੍ਰੀਤ ਕੌਰ ਸਦਰਨ ਕੈਲੀਫੋਰਨੀਆ ਤੋਂ ਕਮਿਊਨਿਟੀ ਡਿਵੈਲਪਮੈਂਟ ਮੈਨੇਜਰ ਸਿੱਖ ਕੋਲੀਸ਼ਨ ਵੱਲੋਂ ਤੁਸੀਂ ਸਾਡੇ ਨਾਲ ਜੁੜੇ ਸੰਸਥਾ ਬਿਲਕੁਲ ਫਰੰਟ ਲਾਈਨਸ 'ਤੇ ਹੈਗੀ ਇਸ ਵੇਲੇ ਇਨ ਸਪੋਰਟਿੰਗ ਦ ਵਿਕਟਮਸ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਤੁਸੀਂ ਉੱਥੇ ਮੌਜੂਦ ਹੋ. ਥੈਂਕ ਯੂ ਫੋਰ ਟੇਕਿੰਗ ਦ ਟਾਈਮ. ਜ਼ਰੂਰ ਕੋਈ ਅਪਡੇਟਸ ਹਨ ਸਾਡੇ ਨਾਲ ਜੁੜ ਕੇ ਪਲੀਜ਼ ਸ਼ੇਅਰ ਕਰਿਓ. ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ. ਸਤਿ ਸ਼੍ਰੀ ਅਕਾਲ. ਜੀ ਇਸ ਸੈਗਮੈਂਟ ਤੋਂ ਬਾਅਦ ਇਸ ਬ੍ਰੇਕ ਤੋਂ ਬਾਅਦ ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ ਤੁਹਾਡੇ ਕੀ ਕਮੈਂਟਸ ਹਨ ਕੰਸਰਨਸ ਹਨ. ਜ਼ਰੂਰ ਕਾਲ ਕਰੋ ਸਾਡੇ ਨਾਲ ਜੁੜੋ ਕੁਛ ਹੋਰ ਜਾਣਕਾਰੀ ਇਸ ਇੰਸੀਡੈਂਟ ਬਾਰੇ ਅਤੇ ਕੀ ਇੱਕ ਲੀਗਲ ਤੌਰ 'ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਜਦੋਂ ਇਹੋ ਜਿਹੀ ਕੋਈ ਚੀਜ਼ ਵਾਪਰਦੀ ਹੈ ਕਿ ਕਿਸ ਤਰ੍ਹਾਂ ਦੇ ਲਾਜ਼ ਇਸ ਚੀਜ਼ ਨੂੰ ਹੋਣ ਦਿੰਦੇ ਆ ਉਹਦੀ ਗੱਲ ਕਰਾਂਗੇ ਬ੍ਰੇਕ ਤੋਂ ਉਸ ਬਾਅਦ. ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ. ਇਹ ਜੋ ਇੰਡੀਅਨਾਪਲਿਸ ਦੇ ਵਿੱਚ ਹੋਈ ਮੈਸ ਸ਼ੂਟਿੰਗ ਇੱਕ ਫੈਡੈਕਸ ਫੈਸਿਲਿਟੀ ਦੇ ਵਿੱਚ ਹੋਈ ਉਹਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ. ਕੁਛ ਹੋਰ ਅਪਡੇਟਸ ਹਨ ਤੁਸੀਂ ਸਾਡੇ ਨਾਲ ਕਾਲ ਕਰਕੇ ਵੀ ਜੁੜ ਸਕਦੇ ਹੋ. ਸਾਡਾ ਫੋਨ ਨੰਬਰ 7187865221. ਲਾਈਵ ਤੁਹਾਡੇ ਨਾਲ ਇਹ ਪ੍ਰੋਗਰਾਮ ਪੇਸ਼ ਕਰ ਰਹੇ ਹਾਂ. It's a tragedy. Unfortunately, United States de vich eh ho ja lagda hai kadi kawar ke har dooje din koi gun violence nu lack is story tode naal share kar rahe hain news de vich. Eh cheez pichle main kahangi 2-3 din hoye main tode naal ik gun violence di story share kiti si te aaj mainu eh story apni aap di community je de vich jo effect hoyi hai story de vich tode naal ohdi jankari deni pa rahi hai. It's heartbreaking. ਇਹ ਜੋ ਸਭ ਤੋਂ ਪਹਿਲੇ ਵਿਕਟਮਸ ਹਨ
ਉਹ ਹਲੇ ਵੀ ਡਿਵੈਲਪਿੰਗ ਹੋਰ ਜਾਣਕਾਰੀ ਸਾਨੂੰ ਆ ਰਹੀ ਹੈ 8 ਡੈਡ ਕਨਫਰਮਡ ਉਹਨਾਂ 'ਚੋਂ 4 ਸਾਡੀ ਆਪ ਦੀ ਕਮਿਊਨਿਟੀ ਤੋਂ ਸੀਗੇ ਹੋਰ ਰਿਪੋਰਟਸ ਆ ਰਹੀਆਂ ਹਨ ਕਿ ਜੋ ਕ੍ਰਿਟੀਕਲ ਕੰਡੀਸ਼ਨ ਵਿੱਚ ਸੀਗੇ ਉਹਨਾਂ 'ਚੋਂ ਵੀ ਮੈਂ ਇੱਕ ਨਾਮ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ ਹਰਪ੍ਰੀਤ ਸਿੰਘ ਗਿੱਲ ਜਿਨ੍ਹਾਂ ਨੂੰ ਗੋਲੀ ਵੱਜੀ ਸੀ ਉਹ ਇਸ ਵੇਲੇ ਓਪਰੇਟਿੰਗ ਰੂਮ ਦੇ ਵਿੱਚ ਹਨ ਉਹਨਾਂ ਦਾ ਓਪਰੇਸ਼ਨ ਚੱਲ ਰਿਹਾ ਹੈ ਸਾਡੀ ਵਾਹਿਗੁਰੂ ਮਿਹਰ ਕਰੇ ਕਿ ਉਹਨਾਂ ਦਾ ਓਪਰੇਸ਼ਨ ਸਕਸੈਸਫੁਲ ਹੋਏ ਕੁਛ ਮੈਂ ਤੁਹਾਡੇ ਨਾਲ ਇਮੇਜਸ ਸ਼ੇਅਰ ਕਰਨਾ ਚਾਹੁੰਦੀ ਹਾਂ ਜੋ ਸਟੋਰੀ ਨੂੰ ਲੈ ਕੇ ਆਈ ਥਿੰਕ ਬਹੁਤ ਇੰਪੋਰਟੈਂਟ ਹਨ ਖਾਸ ਕਰਕੇ ਜੋ ਸ਼ੂਟਰ ਸੀਗਾ ਉਹਦੀ ਪਿਕਚਰ 19 ਈਅਰਸ ਓਲਡ 19 ਸਾਲ ਦਾ ਇਹ ਮੁੰਡਾ ਸੀਗਾ ਜਿਹਨੇ ਇਹ ਕ੍ਰਾਈਮ ਇਹ ਸ਼ੂਟਿੰਗ ਕੀਤੀ ਇਹਦੀ ਮਾਂ ਨੇ ਪਿਛਲੇ ਸਾਲ ਪੁਲਿਸ ਨੂੰ ਦੱਸਿਆ ਸੀ ਕਿ ਇਹ ਸੁਸਾਈਡਲ ਹੈ ਇਹ ਧਮਕੀਆਂ ਦੇ ਰਿਹਾ ਹੈ ਕਿ ਮੈਂ ਮਰਨਾ ਹੈ ਸੁਸਾਈਡ ਬਾਈ ਖਾਪ ਮੈਂ ਕਿਸੇ ਪੁਲਿਸ ਵਾਲੇ ਦੇ ਹੱਥੋਂ ਮਰਨਾ ਹੈ ਇਹਦੇ ਕੋਲ ਪਿਛਲੇ ਸਾਲ ਵੀ ਇੱਕ ਬੰਦੂਕ ਸੀਗੀ ਜੋ ਇਹਦੀ ਮਾਂ ਨੂੰ ਜੋ ਜਦੋਂ ਇਹਦੀ ਮਾਂ ਨੇ ਦੱਸਿਆ ਪੁਲਿਸ ਵਾਲਿਆਂ ਨੂੰ ਉਹਨਾਂ ਨੇ ਉਹਦੇ ਤੋਂ ਲੈ ਲਈ ਸੀ ਬਟ ਫਿਰ ਵੀ ਇਹ ਇੰਡੀਵਿਜੁਅਲ ਇਸ ਸਾਲ ਜਾ ਕੇ ਇੱਕ ਬੰਦੂਕ ਉਹਨੇ ਲਿੱਤੀ ਇੱਕ ਅਸੋਲਟ ਰਾਈਫਲ ਲਿੱਤਾ ਐਂਡ ਇਹ ਹਾਦਸਾ ਹੋਇਆ ਪ੍ਰੈਜ਼ੀਡੈਂਟ ਬਾਈਡਨ ਨੇ ਇਸ ਚੀਜ਼ 'ਤੇ ਕਮੈਂਟ ਦਿੱਤਾ ਹੈ ਉਹਨਾਂ ਨੇ ਕਿਹਾ ਕਿ ਇਹ ਇੱਕ ਨੈਸ਼ਨਲ ਐਮਬੈਰਸਮੈਂਟ ਹੈਗੀ ਪ੍ਰੈਜ਼ੀਡੈਂਟ ਬਾਈਡਨ ਨੇ ਕਿਹਾ ਕਿ ਇਸ ਕੰਟਰੀ ਨੂੰ ਗਨ ਰਿਫੋਰਮ ਜਿੱਥੇ ਬੰਦੂਕਾਂ ਦੇ ਸੰਬੰਧਿਤ ਕਾਨੂੰਨ ਹਨ ਉਹਨਾਂ ਨੂੰ ਇੰਪਰੂਵ ਕਰਨਾ ਚਾਹੀਦਾ ਹੈ ਕਿ ਡੈਸਪਰੇਟਲੀ ਇਹਦੀ ਲੋੜ ਹੈ ਐਂਡ ਜਿਸ ਤਰ੍ਹਾਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਇੰਡੀਆਨਾ ਦੇ ਵਿੱਚ ਇਸ ਸਟੇਟ ਦੇ ਵਿੱਚ ਸਿਰਫ ਤਾਂ ਸਿਰਫ ਇਸ ਸਾਲ 4 ਮਹੀਨੇ ਹੋਏ ਸਾਲ ਨੂੰ ਇਸ ਸਾਲ ਆਲਰੇਡੀ 3 ਮੈਸ ਸ਼ੂਟਿੰਗਸ ਹੋ ਚੁੱਕੀਆਂ 147 ਮੈਸ ਸ਼ੂਟਿੰਗਸ ਇਨ ਦ ਹੋਲ ਕੰਟਰੀ ਯੂਨਾਈਟਿਡ ਸਟੇਟਸ ਦੇ ਵਿੱਚ ਇਨ 4 ਮਹੀਨਿਆਂ ਦੇ ਵਿੱਚ ਆਲਮੋਸਟ 150 ਮੈਸ ਸ਼ੂਟਿੰਗਸ ਹੋਈਆਂ ਹਨ ਉਹਦਾ ਕੀ ਹੱਲ ਨਿਕਲ ਸਕਦਾ ਹੈ ਜਿੱਥੇ ਗਨ ਲਾਜ਼ ਦੀ ਗੱਲ ਆਉਂਦੀ ਹੈ ਆਫਕੋਰਸ ਯੂਨਾਈਟਿਡ ਸਟੇਟਸ ਦੇ ਵਿੱਚ ਸੈਕਿੰਡ ਅਮੈਂਡਮੈਂਟ ਤੁਹਾਨੂੰ ਹੱਕ ਦਿੰਦੀ ਹੈ ਤੁਹਾਡਾ ਕਾਨੂੰਨੀ ਪੱਖੋਂ ਪੂਰਾ ਰਾਈਟ ਹੈ ਫਾਇਰਆਰਮਸ ਬੰਦੂਕਾਂ ਓਨ ਕਰਨ ਦਾ ਬਟ ਵੱਖ ਵੱਖ ਸਟੇਟਸ ਦੇ ਵਿੱਚ ਵੱਖ ਵੱਖ ਲਾਜ਼ ਹਨ ਇਹ ਇੱਕ ਬਹੁਤ ਵਧੀਆ ਸਾਈਟ ਸੀਗੀ ਗਿਫਰਡਸ ਲਾਅ ਰਿਪੋਰਟ ਕਾਰਡ ਜਿਨ੍ਹਾਂ ਨੇ ਇੱਕ ਕਿਸਮ ਦੀ ਰੈਂਕਿੰਗ ਦਿੱਤੀ ਹੈ ਵੱਖ ਵੱਖ ਸਟੇਟਾਂ ਨੂੰ ਉਹਨਾਂ ਦੇ ਕਿਸ ਤਰ੍ਹਾਂ ਦੇ ਕਾਨੂੰਨ ਹਨ ਬੰਦੂਕਾਂ ਨੂੰ ਲੈ ਕੇ ਇਸ ਰੈਂਕਿੰਗ ਦੇ ਮੁਤਾਬਿਕ ਕੈਲੀਫੋਰਨੀਆ ਦੇ ਸਭ ਤੋਂ ਸਖਤ ਕਾਨੂੰਨ ਹਨ ਅਤੇ ਕੈਲੀਫੋਰਨੀਆ ਦੇ ਵਿੱਚ ਬੰਦੂਕਾਂ ਨੂੰ ਲੈ ਕੇ ਵਾਇਲੈਂਸ ਇਸ ਤਰ੍ਹਾਂ ਦੇ ਹਾਦਸੇ ਇਸ ਤਰ੍ਹਾਂ ਦੀ ਸ਼ੂਟਿੰਗਸ ਸਭ ਤੋਂ ਕਮ ਗਿਣਤੀ ਦੇ ਵਿੱਚ ਹੁੰਦੀਆਂ ਜੋ ਸਭ ਤੋਂ ਸਖਤ ਕਾਨੂੰਨ ਵਾਲੀ ਸਟੇਟਸ ਹਨ ਜਿਸ ਤਰ੍ਹਾਂ ਕੈਲੀਫੋਰਨੀਆ ਨਿਊਯਾਰਕ ਨਿਊ ਜਰਜ਼ੀ ਇਹਨਾਂ ਦੇ ਵਿੱਚ ਸਭ ਤੋਂ ਕਮ ਗਿਣਤੀ ਦੇ ਵਿੱਚ ਗਨ ਵਾਇਲੈਂਸ ਦੀ ਡੈਥਸ ਰਿਪੋਰਟਡ ਹੈਗੀਆਂ ਬਟ ਅਗਰ ਤੁਸੀਂ ਇੰਡੀਆਨਾ ਦਾ ਰਿਪੋਰਟ ਕਾਰਡ ਦੇਖੋ ਜਿੱਥੇ ਕੈਲੀਫੋਰਨੀਆ ਨੂੰ ਏ ਮਿਲਿਆ ਸੀ ਇੰਡੀਆਨਾ ਨੂੰ ਡੀ ਮਿਲਿਆ ਡੀ ਮਾਰਕ ਮਿਲਿਆ ਇਸ ਰਿਪੋਰਟ ਕਾਰਡ ਦੇ ਮੁਤਾਬਿਕ ਕਿੰਨੀ ਕੁ ਸਖਤ ਉਹਨਾਂ ਦੀ ਗਨ ਲਾਜ਼ ਹੈਗੇ ਇੰਡੀਆਨਾ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਜਿਸ ਤਰ੍ਹਾਂ ਦੀ ਬੰਦੂਕ ਇਸ ਸ਼ੂਟਰ ਦੇ ਕੋਲ ਸੀਗੀ ਇੱਕ ਅਸੋਲਟ ਰਾਈਫਲ ਜਿਹਨੇ 2 ਜਾਂ 3 ਮਿੰਟਾਂ ਦੇ ਵਿੱਚ 40 to 60 ਰਾਊਂਡਸ ਫਾਇਰ ਕੀਤੇ ਉਸ ਤਰ੍ਹਾਂ ਦੀ ਬੰਦੂਕ ਨੂੰ ਲੈਣ ਲਈ ਤੁਹਾਨੂੰ ਕੋਈ ਬੈਕਗਰਾਊਂਡ ਚੈੱਕ ਕੋਈ ਪਾਬੰਦੀ ਨਹੀਂ ਹੈਗੀ ਇਹ ਇੰਡੀਵਿਜੁਅਲ ਜੋ ਪੁਲਿਸ ਦੀ ਨਿਗਰਾਨੀ ਵਿੱਚ ਸੀਗਾ ਇੱਕ ਥਰੈਟ ਸੀਗਾ ਉਹਦੇ ਕੋਲ ਬੰਦੂਕ ਸੀਗੀ ਉਹਨੇ ਆਪਦੀ ਮਾਂ ਨੂੰ ਕਿਹਾ ਸੀ ਕਿ ਮੈਂ ਇਸ ਤਰ੍ਹਾਂ ਦੀ ਕੁਛ ਚੀਜ਼ ਕਰਨਾ ਚਾਹੁੰਦਾ ਉਹ ਜਾ ਕੇ ਇੱਕ ਅਸੋਲਟ ਰਾਈਫਲ ਇੱਕ ਲੰਬੀ ਬੰਦੂਕ ਜੋ 1 ਜਾਂ 2 ਮਿੰਟਾਂ ਦੇ ਵਿੱਚ 40 ਤੋਂ ਵੱਧ ਰਾਊਂਡ ਸ਼ੂਟ ਕਰ ਸਕਦੀ ਹੈ ਉਹਨੇ ਲਿੱਤੀ ਐਂਡ ਉਹਨੂੰ ਯੂਜ਼ ਕੀਤਾ ਇਹ ਇੰਡੀਆਨਾ ਦੇ ਗਨ ਲਾਜ਼ ਹਨ ਸੋ ਇਹਨਾਂ ਦਾ ਕੀ ਰਿਲੇਸ਼ਨਸ਼ਿਪ ਹੈਗੀ ਅਗਰ ਤੁਸੀਂ ਦੇਖੋ ਕਿਸੇ ਵੀ ਕਮਿਊਨਿਟੀ 'ਤੇ ਜਦੋਂ ਇਸ ਤਰ੍ਹਾਂ ਦੀ ਟ੍ਰੈਜਡੀ ਹੁੰਦੀ ਹੈ ਜਦੋਂ ਉਹ ਟ੍ਰੈਜਡੀ ਤੁਹਾਨੂੰ ਆਪ ਨੂੰ ਟੱਚ ਕਰਦੀ ਹੈ ਅਤੇ ਤੁਹਾਡੇ ਖਿਆਲ ਥੋੜ੍ਹੇ ਜਿਹੇ ਡਿਫਰੈਂਟ ਹੋ ਜਾਂਦੇ ਹੈ ਅਤੇ ਅੱਜ ਦੀ ਡੇਟ ਦੇ ਵਿੱਚ ਜਿੱਥੇ ਯੂਨਾਈਟਿਡ ਸਟੇਟਸ ਦੇ ਵਿੱਚ ਗਨ ਵਾਇਲੈਂਸ ਹਰੇਕ ਨੂੰ ਕਿਸੇ ਨਾ ਕਿਸੇ ਲੈਵਲ 'ਤੇ ਟੱਚ ਕਰ ਰਿਹਾ ਹੈ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਕਾਨੂੰਨੀ ਤੌਰ 'ਤੇ ਕੀ ਹੋ ਸਕਦਾ ਹੈ ਕਾਨੂੰਨੀ ਤੌਰ 'ਤੇ
ਕਿਸ ਤਰ੍ਹਾਂ ਦੇ ਵੱਖਰੇ ਲਾਜ਼ ਹੋਣੇ ਚਾਹੀਦੇ ਖਾਸ ਕਰਕੇ ਇਸ ਤਰ੍ਹਾਂ ਦੀ ਬੰਦੂਕਾਂ ਨੂੰ ਲੈ ਕੇ ਕਿ ਜਿੱਥੇ ਇਸ ਤਰ੍ਹਾਂ ਦੀ ਮਿਲੀਟਰੀ ਗ੍ਰੇਡ ਵੈਪਨਸ ਜੋ ਹਥਿਆਰ ਤੁਸੀਂ ਇੱਕ ਮੈਦਾਨ ਜੰਗ ਦੇ ਵਿੱਚ ਯੂਜ਼ ਕਰਦੇ ਹੋ ਉਹਨਾਂ ਦਾ ਕੀ ਬਿਜ਼ਨਸ ਬਣਦਾ ਹੈ ਇੱਕ ਮਾਮੂਲੀ ਕਮਿਊਨਿਟੀ ਦੇ ਵਿੱਚ ਉਹਨਾਂ ਦਾ ਕੀ ਰੋਲ ਹੁੰਦਾ ਹੈ ਇਸ ਤਰ੍ਹਾਂ ਦੇ ਹਾਦਸੇ ਦੇ ਵਿੱਚ ਜਿੱਥੇ ਇੱਕ ਬੰਦਾ ਸ਼ਾਇਦ ਅਗਰ ਉਹਦੇ ਕੋਲ ਹੈਂਡ ਗਨ ਹੁੰਦੀ ਰੈਗੂਲਰ ਪਿਸਤੌਲ ਹੁੰਦੀ 6 ਉਹਦੇ 'ਚ ਬੁਲਟਾਂ ਹੁੰਦੀਆਂ ਜਾ ਕੇ ਸ਼ੂਟ ਕਰਦਾ ਕਿਸੇ ਨੂੰ ਕੋਸ਼ਿਸ਼ ਕਰਦਾ ਉਹਦੀ ਵੱਖਰੀ ਆਊਟਕਮ ਹੁੰਦੀ ਵਰਸਿਸ ਇੱਕ ਵੱਡੀ ਬੰਦੂਕ ਜੋ ਇੰਨੀ ਛੇਤੀ ਇੰਨੀ ਜ਼ਿਆਦਾ ਰਾਊਂਡਸ ਛੱਡ ਸਕਦੀ ਹੈ ਅਤੇ ਕਿਸ ਤਰ੍ਹਾਂ ਦਾ ਉਹਦਾ ਨਤੀਜਾ ਹੋਇਆ ਆਪਾਂ ਖੁਦ ਵੀ ਦੇਖਿਆ ਵਾਂਸ ਅਗੈਨ ਮੈਨੂੰ ਆਪ ਨੂੰ ਬਹੁਤ ਦੁੱਖ ਹੋ ਰਿਹਾ ਜੋ ਇੰਡੀਅਨਪੋਲਿਸ ਦੀ ਸਾਡੀ ਕਮਿਊਨਿਟੀ ਹੈ ਸਾਡੇ ਸਾਰਿਆਂ ਵੱਲੋਂ ਸਾਡੀ ਜਸ ਪੰਜਾਬੀ ਦੀ ਟੀਮ ਵੱਲੋਂ ਸਾਡੀ ਜੋ ਲੋਕਲ ਟੀਮ ਵੀ ਇੰਡੀਅਨਪੋਲਿਸ ਵਿੱਚ ਹੈਗੀ ਆਪਾਂ ਤੁਹਾਡੇ ਲਈ ਇੱਥੇ ਖੜ੍ਹੇ ਹਾਂ ਅਸੀਂ ਤੁਹਾਡੇ ਨਾਲ ਹਾਂ ਤੁਹਾਨੂੰ ਕੁਛ ਵੀ ਚਾਹੀਦਾ ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਅਤੇ ਕੋਈ ਜਾਣਕਾਰੀ ਇਸ ਟ੍ਰੈਜਡੀ ਬਾਰੇ ਕੋਈ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੈ ਭਾਵੇਂ ਉਹ ਫੈਡੈਕਸ ਦੇ ਕੋਂਟੈਕਟ ਨੰਬਰਸ ਹੋਣ ਲੋਕਲ ਪੁਲਿਸ ਲਾਅ ਇਨਫੋਰਸਮੈਂਟ ਜਾਂ ਇਲੈਕਟਡ ਅਫੀਸ਼ਲਸ ਦੇ ਕੋਂਟੈਕਟ ਨੰਬਰਸ ਹੋਣ ਜਾਂ ਹੋਰ ਸੰਸਥਾਵਾਂ ਜਿਸ ਤਰ੍ਹਾਂ ਅਸੀਂ ਕੋਲੀਸ਼ਨ ਕੰਮ ਕਰੀਏ ਉਹਨਾਂ ਦੀ ਕੋਈ ਕੋਂਟੈਕਟ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੈ ਤੁਸੀਂ ਜ਼ਰੂਰ ਸਾਡੇ ਨਾਲ ਕਨੈਕਟ ਕਰ ਸਕਦੇ ਹੋ info@justbroadcasting.com ashmita@justbroadcasting.com ਹੁਣ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ